कोरोना महामारी के चलद लोगों इलाज या आक्सीजन देने जिथे सरकार फेल हुई ने उत्थे NGO ते संस्थावां ने अगे आके आम जनता लिए अपना फर्ज अदा किया। इसे तरह की एक संस्था सनशाइन ने मिशन चढ़ती कला के तहत कोरोना महामारी के चलद अमृतसर विखे आक्सीजन का मुफ्त लंगर लगाया है। जिक्र योग है कि इस संस्था के वालों पिछले साल भी जो कोरोना वायरस ने हिंदुस्तान में अपने पैर पसारे तो दिल्ली और देश के वक् वक् हिस्सों में इस संस्था वालों जरूरतमंदों मदद पहुँचाई गई थी। सनशाइन संस्था के वालों कोरोना मरीजों के घरों में जिन्हों लोगों आक्सीजन की घाट है इन्हों वालों बिना किसी पैसे तो उन्होंने घरों के आक्सीजन सिलेंडर और कंसट्रेटर पहुँचाए जा रहे हैं। इस के ही सनशाइन संस्था के वालों सोशल मीडिया के राही हेल्पलाइन नंबर भी जारी किए गए हैं। इस पर फोन करके लोग कोरोना संबंधी कोई भी जानकारी ले सकते हैं। इस के नाल गरीब परिवार कोरोना काल के कोरोना पीड़ित होने तो बाद आर्थिक मंदी के कारण अपना इलाज नहीं करवा सकते उन्होंने वड्डी राहत मिल रही है। ਸਾਡਾ ਉਪਰਾਲਾ ਚੱਲ ਰਿਹਾ ਜੀ ਮਿਸ਼ਨ ਚੜ੍ਹਦੀ ਕਲਾ ਦੇ ਨਾਮ ਤੋਂ। ਸਾਡੀ NGO ਦਾ ਨਾਮ ਸਨਸ਼ਾਈਨ ਯੂਥ ਕਲੱਬ ਹੈ, ਸਾਰੀ ਯੂਥ ਦੀ NGO ਹੈ। ਅਸੀਂ ਇਸ ਮਿਸ਼ਨ ਦੇ ਅੰਡਰ ਕੋਵਿਡ ਨੂੰ, ਕੋਵਿਡ ਪੈਂਡਮਿਕ ਨੂੰ ਦੇਖਦੇ ਹੋਏ ਅਸੀਂ ਇੱਥੇ ਇਸ ਟਾਈਮ ਫਰੀ ਆਕਸੀਜਨ ਲੰਗਰ ਕਹਿ ਲਓ, ਆਕਸੀਜਨ ਸਿਲੰਡਰਸ ਅਤੇ ਆਕਸੀਜਨ ਕੋਨਸਨਟ੍ਰੇਟਰਸ ਫਰੀ ਆਫ ਕੋਸਟ ਫਰੀ ਸੇਵਾ ਪ੍ਰੋਵਾਈਡ ਕਰਾ ਰਿਹਾ, ਬਿਨਾਂ ਕਿਸੇ ਸਿਕਿਉਰਿਟੀ ਤੋਂ, ਬਿਨਾਂ ਕਿਸੇ ਡੇਲੀ ਚਾਰਜਸ ਤੋਂ ਕੰਪਲੀਟਲੀ ਫਰੀ ਸੇਵਾ ਕਰ ਰਿਹਾ। ਸਾਡੇ ਕੋਲ 40 ਕੋਨਸਨਟ੍ਰੇਟਰਸ ਨੇ ਅਤੇ ਸਾਡੇ ਕੋਲ 30 ਸਿਲੰਡਰਸ ਨੇ ਆਕਸੀਜਨ ਦੇ, ਜੋ ਕਿ ਰੋਟੇਸ਼ਨ ਮੋਡ ਦੇ ਉੱਤੇ ਲੱਗੇ ਹੋਏ ਨੇ, ਰੋਟੇਟਿੰਗ ਹੋ ਰਹੀ ਹੈ, ਲਗਾਤਾਰ ਉਹਨਾਂ ਦੀ ਰੋਟੇਸ਼ਨ ਹੋ ਰਹੀ ਹੈ। ਲਗਾਤਾਰ ਅਸੀਂ ਆਕਸੀਜਨ ਰੀਫਿਲ ਕਰਕੇ ਦੇ ਰਹੇ ਹਾਂ, ਆਕਸੀਜਨ ਕੋਨਸਨਟ੍ਰੇਟਰਸ ਵੀ ਅਸੀਂ ਹਰ ਇੱਕ ਨੂੰ ਪ੍ਰੋਵਾਈਡ ਕਰਾ ਰਹੇ ਹਾਂ। ਸਰ ਹੁਣ ਤੱਕ ਅਸੀਂ ਮੋਰ ਦੈਨ ਤੁਸੀਂ 60 to 70 ਲੋਕਾਂ ਨੂੰ, ਪੇਸ਼ੈਂਟ ਨੂੰ ਅਸੀਂ ਆਲਰੇਡੀ ਕੋਨਸਨਟ੍ਰੇਟਰਸ ਦੇ ਚੁੱਕੇ ਹਾਂ, ਕੋਨਸਨਟ੍ਰੇਟਰਸ ਅਤੇ ਸਿਲੰਡਰਸ। ਜੇ ਕਿਸੇ ਨੂੰ ਲੋੜ ਪੈਂਦੀ ਹੈ ਅਸੀਂ ਆਪਣੇ ਨੰਬਰਸ 'ਤੇ ਉਹ ਪ੍ਰੋਵਾਈਡ ਕੀਤੇ ਹੋਏ ਨੇ, ਆਪਣਾ ਹੈਲਪਲਾਈਨ ਨੰਬਰ ਅਸੀਂ ਦਿੱਤੇ ਹੋਏ ਨੇ, ਆਪਣਾ ਲੋਕਾਂ ਨੂੰ ਪੋਸਟਰਸ ਬਣਾਏ ਹੋਏ ਆ, ਮੈਂ ਨੰਬਰ ਤੁਹਾਨੂੰ ਦੱਸ ਦਿੰਦਾ। ਸਾਡਾ ਹੈਲਪਲਾਈਨ ਨੰਬਰ ਹੈ ਜੀ 6283-82591। ਆਈ ਵਿਲ ਰਿਪੀਟ 6283-82591। ਸਾਡਾ ਦੂਸਰਾ ਨੰਬਰ ਹੈ ਜੀ 7901837077। ਆਈ ਵਿਲ ਰਿਪੀਟ 7901837077। ਇਹ ਦੋ ਸਾਡੇ ਹੈਲਪਲਾਈਨ ਨੰਬਰ ਨੇ ਜੋ ਅਸੀਂ ਪ੍ਰੋਵਾਈਡ ਕੀਤੇ ਹੋਏ ਨੇ, ਇਹਨਾਂ ਨੰਬਰਸ ਉੱਤੇ ਤੁਸੀਂ ਕਾਲ ਕਰਕੇ ਸਾਨੂੰ ਕੋਨਸਨਟ੍ਰੇਟਰਸ 'ਤੇ ਉਹਦੀ ਡਿਮਾਂਡ ਰੱਖ ਸਕਦੇ ਹੋ, ਰਿਕੁਐਸਟ ਪਾ ਸਕਦੇ ਹੋ। ਅਸੀਂ ਉਹਦੇ ਲਈ ਸਿਰਫ ਬੜੀ ਛੋਟੀ ਛੋਟੀ ਫਾਰਮੈਲਿਟੀਜ਼ ਨੇ ਜਿਹਦੇ 'ਚ ਅਸੀਂ ਪੇਸ਼ੈਂਟ ਦੀ 40 ਸੈਕਿੰਡ ਦੀ ਇੱਕ ਵੀਡੀਓ ਮੰਗਾਉਂਦੇ ਹਾਂ, ਆਕਸੀਮੀਟਰ ਦੀ SpO2 ਲੈਵਲ ਚੈੱਕ ਕਰਦੇ ਹਾਂ, ਉਹਦੇ ਅਕੋਰਡਿੰਗ ਸਾਡੀ ਡਾਕਟਰਸ ਦੀ ਟੀਮ ਹੈ ਜਿਹਦੇ 'ਚ 6 to 7 ਡਾਕਟਰਸ ਦੀ ਟੀਮ ਹੈ ਜਿਹੜੇ ਡਿਸਾਈਡ ਕਰਦੇ ਆ ਕਿ ਇਹਨਾਂ ਨੂੰ ਕੋਨਸਨਟ੍ਰੇਟਰ ਦੇਣਾ ਜਾਂ ਸਿਲੰਡਰ ਦੇਣਾ, ਉਹਦੇ ਅਕੋਰਡਿੰਗ ਅਸੀਂ ਡਿਸਾਈਡ ਕਰਦੇ ਹਾਂ। ਅਤੇ ਉਹਦੇ ਅਕੋਰਡਿੰਗ ਅਸੀਂ ਸੈਕਿੰਡ ਅਸੀਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਮੰਗਦੇ ਹਾਂ ਜਿਹਦੇ 'ਤੇ ਡਾਕਟਰ ਲਿਖ ਕੇ ਦਿੰਦਾ ਕਿ ਸਾਨੂੰ ਇਹਨਾਂ ਨੂੰ ਕੋਨਸਨਟ੍ਰੇਟਰ ਦੀ ਲੋੜ ਹੈ। ਥਰਡ ਅਸੀਂ ਉਹਨਾਂ ਦਾ ਆਧਾਰ ਕਾਰਡ ਮੰਗਦੇ ਹਾਂ, ਪੇਸ਼ੈਂਟ ਦਾ ਅਤੇ ਅਟੈਂਡੈਂਟ ਦਾ। ਫਿਰ ਉਹਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਕੋਨਸਨਟ੍ਰੇਟਰ ਜਾਂ ਸਿਲੰਡਰ ਜੋ ਵੀ ਉਹਨਾਂ ਨੂੰ ਰਿਕੁਆਇਰਮੈਂਟ ਹੈ ਉਹਦੇ ਅਕੋਰਡਿੰਗ ਉਹਨਾਂ ਨੂੰ ਮੁਹੱਈਆ ਕਰਾਉਂਦੇ ਹਾਂ, ਬਿਲਕੁਲ ਫਰੀ ਆਫ ਕੋਸਟ। ਸਾਡਾ ਇਹ ਸੈਂਟਰ 24/7 ਚੱਲਦਾ ਜੀ। ਸਾਡੇ ਕੋਲ 40 ਕੋਨਸਨਟ੍ਰੇਟਰ ਨੇ ਜੀ ਅਤੇ ਸਾਡੇ ਕੋਲ 30 ਆਕਸੀਜਨ ਸਿਲੰਡਰਸ ਨੇ ਜੀ। ਇਹ ਅੰਮ੍ਰਿਤਸਰ, ਤਰਨ ਤਾਰਨ ਅਤੇ ਗੁਰਦਾਸਪੁਰ, ਇਹ 3 ਜ਼ਿਲ੍ਹਿਆਂ 'ਚ ਮੇਨ ਚੱਲ ਰਿਹਾ ਜੀ। ਕੋਨਸਨਟ੍ਰੇਟਰ ਜਾਂ ਸਿਲੰਡਰ ਉਹਨਾਂ ਨੂੰ ਨਾ ਅਸੀਂ ਪੇਸ਼ੈਂਟ ਨੂੰ ਕਲੈਕਟ ਕਰਨ ਨੂੰ ਕਹਿੰਦੇ ਹਾਂ ਕਿ ਸਾਡੇ ਕੋਲ ਕਲੈਕਟ ਕਰ ਲਓ, ਸੋ ਡੈਟ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਸਕੀਏ ਕਿਸ ਤਰੀਕੇ ਨਾਲ ਇਹਨੂੰ ਯੂਜ਼ ਕਰਨਾ ਹੈ। ਅਸੀਂ ਇਹਦੀ ਵੀਡੀਓ ਵੀ ਬਣਾਈ ਹੋਈ ਹੈ ਮੈਨੂਅਲ ਦੀ ਕਿ ਕਿਵੇਂ ਯੂਜ਼ ਕਰਨਾ, ਅਤੇ ਉਹਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਇਸ਼ੂ ਕਰ ਦਿੰਦੇ ਹਾਂ। ਅਸੀਂ ਤਾਂ ਜਦੋਂ ਮਰਜ਼ੀ 24/7 ਪੇਸ਼ੈਂਟ ਨੂੰ ਉਸੇ ਵੇਲੇ ਵਿਦਿਨ 10 ਮਿੰਟਸ ਰਿਸਪੋਂਸ ਟਾਈਮ ਦੇ ਵਿੱਚ ਅਸੀਂ ਪੇਸ਼ੈਂਟ ਨੂੰ ਓਕੇ ਕਰ ਦਈਦਾ ਕਿ ਹਾਂਜੀ ਕਲੈਕਟ ਕਰ ਲਓ। ਅਰਸ਼ਦੀਪ ਸਿੰਘ ਆ ਮੇਰਾ ਨਾਮ, ਅਤੇ ਮੈਂ ਇਸ NGO ਦਾ ਪ੍ਰੈਜ਼ੀਡੈਂਟ ਹਾਂ। ਸਰ ਅਸੀਂ ਦਿੱਲੀ ਦੇ ਵਿੱਚ ਜਦੋਂ ਮਹਾਂਮਾਰੀ ਫੈਲੀ ਸੀਗੀ ਤਾਂ ਉਦੋਂ ਐਸੇ ਹਾਲਾਤ ਆ ਗਏ ਸੀਗੇ ਕਿ ਜਦੋਂ ਉਹਨਾਂ ਕੋਲ ਆਕਸੀਜਨ ਨਾ ਮੁਹੱਈਆ ਹੋਣ ਕਾਰਨ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ਾਂ ਵੀ ਆ ਕੇ ਵੱਧ ਹੋ ਗਈਆਂ ਸੀਗੀਆਂ ਕਿ ਉੱਥੇ ਸ਼ਮਸ਼ਾਨ ਘਾਟ 'ਚ ਕਰ ਨਹੀਂ ਪਾ ਰਹੀ ਸੰਸਕਾਰ। ਉਸ ਤੋਂ ਬਾਅਦ ਹੀ ਅਸੀਂ ਇੱਥੇ ਟਾਰਗੇਟ ਲਿਆ ਕੇ ਕਿਉਂ ਨਾ ਆਪਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਐਸੀ ਕਿੱਲਤ ਕਦੀ ਨਾ ਆਵੇ, ਅਤੇ ਅਸੀਂ ਇਸ 'ਤੇ ਵਰਕ ਕਰਨਾ ਸ਼ੁਰੂ ਕੀਤਾ। ਵਰਕ ਅਸੀਂ 15 ਸਿਲੰਡਰ ਲੈ ਕੇ ਸ਼ੁਰੂ ਕੀਤਾ ਸੀਗਾ ਜੋ ਸਾਡੇ 1-2 ਦਿਨ ਦੇ ਵਿੱਚ ਸਾਰੇ ਦੇ ਸਾਰੇ ਲੱਗ ਗਏ ਸੀਗੇ। ਉਸ ਤੋਂ ਬਾਅਦ ਵਿੱਚ ਅਸੀਂ ਫਿਰ ਇਸ 'ਤੇ ਵਰਕ ਕੀਤਾ ਅਤੇ ਕੋਨਸਨਟ੍ਰੇਟਰਸ ਅਸੀਂ ਪ੍ਰਕਿਓਰ ਕੀਤੇ, ਉਹ ਫਿਰ ਅਸੀਂ ਯੂਜ ਦੇ ਵਿੱਚ ਲਿਆਂਦੇ, ਅਤੇ ਅੱਜ ਸਾਡੇ ਕੋਲ 30 ਦੇ ਕਰੀਬ ਸਿਲੰਡਰ ਸਾਡੇ ਸੇਵਾ ਦੇ ਵਿੱਚ ਲੱਗੇ ਨੇ, 40 ਦੇ ਕਰੀਬ ਕੋਨਸਨਟ੍ਰੇਟਰਸ ਜਿਹੜੇ ਆ ਉਹ ਸੇਵਾ ਦੇ ਵਿੱਚ ਹਾਜ਼ਰ ਨੇ।
ਜਿਹੜੇ ਵੀ ਸਾਡਾ ਸਿਲੰਡਰ ਜਾਂਦਾ ਹਰ ਕਿਸੇ ਨੂੰ ਅਸੀਂ ਫੁੱਲ ਫੈਸਿਲਿਟੀ ਆ ਕੇ ਅਸੀਂ ਰੀਫਿਲ ਵੀ ਕਰਕੇ ਦੇਵਾਂਗੇ। ਬਲਕਿ ਇਕੱਲਾ ਸਾਡਾ ਸਿਲੰਡਰ ਹੀ ਨਹੀਂ, ਜੇ ਪੇਸ਼ੈਂਟ ਕੋਲ ਆਪਣਾ ਵੀ ਕੋਈ ਸਿਲੰਡਰ ਪਿਆ ਵਾ ਤਾਂ ਉਹ ਵੀ ਫ੍ਰੀ ਆਫ ਕੋਸਟ ਸਾਡੇ ਵੱਲੋਂ ਰੀਫਿਲਿੰਗ ਹੁੰਦੀ ਹੈ। ਆਵਾਜ਼ੀ ਕੰਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਲਲਿਤ ਸ਼ਰਮਾ ਦੀ ਰਿਪੋਰਟ।